अज का ब्लॉग जड़ा है रोपड़ वासियों लिए बड़ा खास है, शेयर जरूर करो। बस एक मैं कहूँगा कि जिस थान पर असी खड़े हैं ये जैल सिंह नगर की मंडी है, सब्जी मंडी है, और सब्जी मंडी के बहुत एक्टिविटीज़ होंगे, बड़ी इंट्रस्टिंग गल् भी होंगे, तो बहुत कुछ होंगे इतने। सब्जी तो फ्रैश मिलती मिलती है। ये जो लोग सब्जी वेचण वाले ने ना, ये जड़िया आमद लैके आते हैं अपने खेतों के इतने पहुँचते हैं, मेहनतकश लोग ने। इन मेहनतकश लोगों कवर करना साडा फर्ज है। सब तो पहले असं गल करते, सत श्रीकाल जी, की हाल चाल है जी? ठीक है जी। की लैके आए तुम जी? साग लेके आए। साग का रेट की है? 10 रुपये गुच्छी जी। 10 रुपये गुच्छी जी। अच्छा, किन्ने बजे सवेरे तोड़िया तुम? कितों के पिंड के? रोपड़ जी। रोपड़ तो ही है? हाँ जी हाँ। हवेली तो? हाँ जी हवेली। हवेली तो किन्ने बजे शुरू करते हैं तोड़? 7-8 बजे। इतने 2 बजे पहुँच जाते हैं? 2 बजे पहुँच जाने सवेरे। 7-8 बजे करते हैं? 7-8 बजे करते हैं जी। जी ठीक चल रहा है साग का? हाँ जी हाँ जी ठीक है। पालक भी रखी है? हाँ जी हाँ जी। रेट 10 रुपये कुछ? हाँ 10 रुपये। घट वध? घट वध चलो मौके से कर देने, मौके से कर देने, लोग कराने हैं। हाँ जी हाँ। बारगेनिंग करते हैं, और जो मर्जी करें थोड़े नाल जरूर बारगेनिंग करते हैं जी। और कितने करें चाहे ना करें? हाँ जी हाँ जी। अच्छा, नाल की काम भी करते कोई होर? जी हाँ जी। डेयरी फार्मिंग भी करते हैं जी। ठीक है ठीक है। कैमरा मैन जी, मैं कहूँगा कि थोड़ा थले बैठ के करो कवर, जरा वधिया कवर हो जाए गलबात आपने। हाँ ये टिकाने पर है गल, नाल डेयरी फार्मिंग भी करते हो? फार्मिंग भी करते हैं जी जी। तो परिवार के बाकी मैंबर किन्ने? मैंबर 4 मैंबर है जी। 4 मैंबर सारी खेती करते हैं जी जी। खेती का धंधा किदा हूँ ये की कहने तुसी? ठीक है जी, लाइदा धंधा जी, जे सही ढंग नाल करे जी। हाँ जी हाँ जी, तो बचता है? बचा। चलो जी शुक्रिया जी, ब्लॉग शेयर करना, बड़ा वधिया ब्लॉग है। आओ जी चलिए जी अगे, आप शहद वाले की ला तुसी आप भजी जाने भजते कल ना तो दस दो कैमरे तो ना दस दो ना क्या काला जी फिरोजपुर मालवा बी फार्म दे नाते मैं शहद दा काम करदा जी। अच्छा, पिछले 22 साल तो करदा जी। पिछले 22 साल तो कर रहे? हां जी। ਪੰਜਾਬ ਦੇ ਵਿੱਚ ਬਹੁਤ ਘੱਟ ਬੰਦੇ ਜਿਹੜੇ ਸੁਪਰ ਬਕਸਿਆਂ ਤੇ ਕੰਮ ਕਰਦੇ ਆ। ਅੱਛਾ, ਤੇ ਮੈਂ ਸੁਪਰ ਬਕਸਿਆਂ ਤੇ ਕੰਮ ਕਰਦਾ ਜੀ, ਸਿੰਗਲ ਬਕਸਿਆਂ ਤੇ ਕੰਮ ਨਹੀਂ ਕਰਦਾ। ਸੁਪਰ ਬਕਸਾ ਸਿੰਗਲ ਬਕਸਾ ਕੀ ਫਰਕ ਹੈ? ਸੁਪਰਾਂ ਦੇ ਵਿੱਚ ਇਹ ਸਿੰਗਲ ਬਕਸਾ ਜੀ। ਅੱਛਾ, ਇਹ ਸੁਪਰ ਹੈ ਜੀ। ਸਿੰਗਲ ਬਕਸੇ 'ਚ ਮਧੂਮੱਖੀਆਂ ਇੱਥੇ ਹੀ ਆਂਡਾ ਬੱਚਾ ਪਾਉਂਦੀਆਂ ਤੇ ਇੱਥੇ ਸ਼ਹਿਦ ਪਾਉਂਦੀਆਂ। ਜਿਹੜਾ ਸੁਪਰ ਬਕਸਾ ਜਿਹਦੇ 'ਚ ਥੱਲੇ ਆਂਡਾ ਬੱਚਾ ਤੇ ਉੱਪਰ ਸ਼ਹਿਦ ਹੁੰਦਾ ਜੀ, ਅਸੀਂ ਉੱਪਰ ਤੋਂ ਸ਼ਹਿਦ ਕੱਢ ਲੈਂਦੇ ਹਾਂ ਸੁਪਰ ਕੁਆਲਿਟੀ ਦਾ। ਅੱਛਾ, ਤੇ ਥੱਲੇ ਆਂਡੇ ਬੱਚੇ ਨੂੰ ਡਿਸਟਰਬ ਨਹੀਂ ਕਰਦੇ। ਅੱਛਾ, ਇਸੇ ਕਰਕੇ ਸਾਡਾ ਜਿਹੜਾ ਸ਼ਹਿਦ ਹੈਗਾ ਉਹ ਇੰਨਾ ਟ੍ਰਾਂਸਪੋਰਟ ਹੁੰਦਾ ਜੀ। ਲਿਆਓ ਥੋੜਾ ਦੇਖੀਏ ਤੁਸੀਂ ਸ਼ਹਿਦ ਖਾ ਕੇ। हाँ जी, तुसी शायद खा के भी देख सकते हो। लो थोड़ा थोड़ा माइक लगा दें जी, तो नाले थोड़ा इतने शहद देखते हैं जी। हाँ जी खुला है जी। अच्छा खुला है जी। अच्छा रेट की है थोड़े शहद का? रेट की है जी? शहद असी इसे मंडी के दो तरह का लेके आते जी। एक तो शहद है साढ़े को मल्टी फलोरा। अच्छा मल्टी फलोरा। ये मल्टी फलोरा जी हिमाचल के जंगल एरिए इकट्ठा कराया जी। तो ये जिन्ने तरह के फुल हो उस तरह का टेस्ट आऊगा जी। ਅਸੀਂ ਆਪਣੇ ਬਾਕਸਿਆਂ ਨੂੰ ਸਾਰਾ ਸਾਲ ਇੱਕ ਜਗ੍ਹਾ ਫਲੋਰਾ ਨਹੀਂ ਰਹਿੰਦਾ। ਪੰਜਾਬ ਹਿਮਾਚਲ ਹਰਿਆਣਾ ਰਾਜਸਥਾਨ ਅਸੀਂ ਚੱਕ ਕੇ ਘੁਮਾਉਂਦੇ ਰਹਿੰਦੇ ਜੀ ਅਲੱਗ ਅਲੱਗ ਜਗ੍ਹਾ ਤੇ। ਆਹ ਸੁਣ ਲਓ ਗੱਲ, ਫਲੋਰਾ ਇੱਕ ਜਗ੍ਹਾ ਨਹੀਂ ਰਹਿੰਦਾ, ਇਸ ਕਰਕੇ ਥਾਂ ਥਾਂ ਤੇ ਘੁਮਾਉਂਦੇ ਰਹਿੰਦੇ, ਕਈ ਥਾਂ ਤੇ ਜਾਂਦੇ ਆ। ਤੇ ਉਰੇ ਪੰਜਾਬ ਦੇ ਵਿੱਚ ਸਿਰਫ ਸਰੋਂ ਦਾ ਫਲੋਰਾ ਹੁੰਦਾ ਜਾਂ ਸਫੈਦੇ ਦਾ ਫਲੋਰਾ ਜੀ। ਜਿਹੜਾ ਸਫੈਦੇ ਦੇ ਫੁੱਲਾਂ ਤੋਂ ਇਕੱਠਾ ਕਰਿਆ ਜੀ, ਇਹ ਹੈ ਜੀ, ਇਹ ਸਿੰਗਲ ਫਲੋਰਾ ਹੈ ਜੀ। ਇਹ ਸਿੰਗਲ ਫਲੋਰਾ ਹੈ? ਹਾਂਜੀ, ਜਿਹੜਾ ਮਲਟੀ ਦੇ ਫੁੱਲਾਂ ਤੋਂ। ਹੁਣ ਆਪਾਂ ਸਿੰਗਲ ਫਲੋਰੇ ਦੀ ਗੱਲ ਕਰਦੇ, ਰੇਟ ਦਾ ਫਰਕ ਹੈ? ਹਾਂਜੀ, ਇਹ 300 ਰੁਪਏ ਕਿਲੋ ਹੈ ਜੀ। ਉਹ ਦੂਜਾ? ਇਹ 400 ਰੁਪਏ ਕਿਲੋ ਹੈ ਜੀ। ਉਹ ਜਿਹੜਾ ਮਲਟੀ ਫਲੋਰਾ ਹੈ 400 ਰੁਪਏ ਕਿਲੋ ਹੈ? ਇਹ ਮਲਟੀ ਫਲੋਰਾ ਹੈ ਜੀ। ਇਹ ਮਲਟੀ ਫਲੋਰਾ ਹੈ। ਸ਼ਹਿਦ ਤੋਂ ਇਲਾਵਾ ਹੋਰ ਕੀ ਕਰਦੇ ਹੋ? ਸ਼ਹਿਦ ਤੋਂ ਇਲਾਵਾ ਮਧੂਮੱਖੀਆਂ ਤੋਂ ਬਹੁਤ ਸਾਰੇ ਪ੍ਰੋਡਕਟ ਪੈਦਾ ਹੁੰਦੇ ਜੀ। ਇਹ ਪਰਾਗਕਣ ਹੈ ਜੀ। ਅੱਛਾ, ਬੀ ਪੋਲਣ। ਇਹਨੂੰ ਜਦੋਂ ਮਧੂਮੱਖੀਆਂ ਫੁੱਲਾਂ ਤੇ ਕੰਮ ਕਰਦੀਆਂ ਆਪਣੇ ਬੱਚਿਆਂ ਲਈ ਪਰਾਗਕਣ ਇਕੱਠਾ ਕਰਦੀਆਂ ਜੀ, ਤੇ ਆਪਣੇ ਲੱਤਾਂ ਨਾਲ ਚਿਪਕਾ ਕੇ ਲੈ ਕੇ ਆਉਂਦੀਆਂ। ਇਹ એનર્ਜੀ ਬੂਸਟਰ ਹੈ ਜੀ। ਅੱਛਾ, ਇਹਦੇ 'ਚ ਵਿਟਾਮਿਨ ਏ ਬੀ ਸੀ ਡੀ ਕੇ ਸਾਰੇ ਹੁੰਦੇ ਆ ਜੀ। ਪਰਾਗਕਣ ਕਹਿੰਦੇ ਇਹਨੂੰ? ਪਰਾਗਕਣ, ਹਾਂਜੀ, ਬੀ ਪੋਲਣ। ਅੱਛਾ, ਬੀ ਪੋਲਣ ਵੀ ਕਹਿੰਦੇ ਜੀ। ਬੀ ਪੋਲਣ ਵੀ ਕਹਿੰਦੇ ਆਪਾਂ ਪੜਿਆ ਸਾਰਿਆਂ ਨੇ ਜੀ ਛੋਟੇ ਹੁੰਦੇ ਨੇ ਵੀ ਮਧੂਮੱਖੀਆਂ ਆਪਣੀਆਂ ਪਰਾਗ ਟੋਕਰੀਆਂ ਦੇ ਵਿੱਚ ਪਰਾਗਕਣ ਪਾ ਕੇ ਲਿਆਉਂਦੀਆਂ ਆਪਣੇ ਬੱਚਿਆਂ ਵਾਸਤੇ, ਪਰ ਉਦੋਂ ਗੌਰ ਨਹੀਂ ਸੀ ਕਰਦੇ। ਹੁਣ ਜਦੋਂ ਸਿਰ ਪਈ ਤਾਂ ਹੁਣ ਪਤਾ ਲੱਗਿਆ ਵੀ ਪਰਾਗਕਣ ਇਹ ਹੁੰਦਾ ਜੀ। ਇਹਦੇ ਨਾਲ ਕੋਈ ਮੈਡੀਸਨਲ ਫਾਇਦਾ ਵੀ ਹੈ ਕੋਈ? ਹਾਂਜੀ, ਇਹ એનર્ਜੀ ਬੂਸਟਰ ਹੈ ਜੀ। એનર્ਜੀ ਬੂਸਟਰ ਹੈ? ਹਾਂਜੀ। ਕਿੰਨਾ ਕੁ ਲੈਣਾ ਹੈ ਰੋਜ਼? ਪਹਿਲੀ ਵਾਰੀ ਫਸਟ ਟਾਈਮ ਜਿਸ ਬੰਦੇ ਨੇ ਲੈਣਾ ਉਹ 5-7 ਦਾਣੇ ਲਵੇ, ਤੇ ਉਸ ਤੋਂ ਬਾਅਦ ਚਮਚੇ ਦਾ ਚੌਥਾ ਹਿੱਸਾ ਡੇਲੀ ਲੈ ਸਕਦਾ ਬੰਦਾ, ਪਰ ਲੱਖਾਂ ਬੰਦਿਆਂ 'ਚ ਇੱਕ ਬੰਦਾ
ਜਿਹਨੂੰ ਫੁੱਲਾਂ ਤੋਂ ਅਲਰਜੀ ਹੈ, ਖਾਸ ਕਰ ਸਰੋਂ ਦੇ ਫੁੱਲਾਂ ਤੋਂ, ਇੱਕ ਅੱਧਾ ਹੀ ਬੰਦਾ ਹੈ ਲੱਖਾਂ 'ਚੋਂ ਇੱਕ, ਉਹਨੂੰ ਅਲਰਜੀ ਕਰ ਸਕਦਾ ਜੀ, ਪਰ ਬਹੁਤ ਸਾਰੀਆਂ ਅਲਰਜੀਆਂ ਨੂੰ ਕੰਟਰੋਲ ਕਰਦਾ ਜੀ। देखो जी, असी मेहनत कश लोग जड़े ना उन्होंने कवर कर रहे हैं, साडा चैनल है बल्ले बल्ले फिल्म रिकॉर्ड्स, यही कुछ दिखा रहे हैं। जिहड़े वक्खरा काम करने वाले हैं, अलग काम करने वाले हैं, उन्होंने सल्यूट है, तो थानू बनता सल्यूट साडा, असी करते थानू सल्यूट, थोड़े जज्बे नू, थोड़ी मेहनत नू, थोड़ी हिम्मत नू, थोड़ी दिलेरी नू, ते तुसी दूजे लई बन रहे हो एग्जाम्पल। थोड़े फार्म ते आवांगे, पूरा व्लॉग इन्हां दा करांगे जी। अज असी सब्जी मंडी कवर करना आए हैं, और थोड़े बंदे ने सिफारिश करती, आपां आ गए थोड़े कोल, चलिए जी अगे। चलो जी चलिए, शुक्रिया जी, शुक्रिया जी। हाँ, इनू लवेंगे, कवर करांगे जी। एक बारी अपना नाम, पूरे फार्म दी जगह बोल दो जी, बोल दो कैमरे ते, कर दो अपनी एडवर्टाइजमेंट कर दो जी। हाँ जी सर, मैं राजेंद्र सिंह मालवा, मालवा बी फार्म, विलेज फिरोजपुर, डिस्ट्रिक्ट रोपड़, रोपड़ पंजाब नू बिलोंग करदा जी। ते मैं लंबे समय तो सिर्फ मधुमक्खी पालन का ही काम करता आ रहा। मधुमक्खियां दे जिथे सानू शहद दिंदियां, बी पोलन दिंदियां, रॉयल जैली दिंदियां, परागकण दिंदियां, तो इस तो बिना फुलां दा परपरागण करके फसलां दा झाड़ भी वधाउंदियां। जिहड़ियां फुलां वालियां फसलां, इन्हां दा 25 तो लेके 40% तक झाड़ वधदा जी मधुमक्खियां द्वारा, ते नाल ही नाल सानूं शुद्ध शहद भी दिंदियां जी। क्या कहने, क्या कहने, बाबा रामदेव अपने शहद दी खुद ऐड करदा है। ते भाजी की नाम थोड़ा? रजिंदर सिंह मालवा। रजिंदर सिंह जी मालवा जी ने देखो अपनी ऐड खुद की, असं इन्हों मौका देने, यही साड़ी ब्लॉगिंग की खासियत है। अपना फोन नंबर बोल दे जरा, थोड़ा कॉन्टैक्ट कर। मेरा फोन नंबर है जी 94170 77085, 94170 77085। क्या कमाल है पंजाबी बोलिया फोन नंबर। सानू जिहड़ा मतलब गाइडनेस है वह कृषि विज्ञान केंद्र रोपड़, KVIC रोपड़ अते PIU लुधियाना तो मिलता है, पंजाब एग्रीकल्चर यूनिवर्सिटी लुधियाना, कृषि विज्ञान केंद्र रोपड़। रोपड़ वालों जी बहुत मज़ेदार गल है जी। देखो इस मंडी दे विच बड़े मेहनतकश लोग ने, गुड़ बेचते हैं, शक्कर बेचते हैं, शहद बेचते हैं, सिर्फ सब्जी नहीं बेचते, सहायक धंधे करने वाले लोग भी इस दे विच मौजूद ने। कल्ले कल्ले बंदे नाल गल करांगे जी आपां। आओ जी अगे जी, लियाओ फास्ट, लियाओ कैमरा जी। सत श्री अकाल जी, की नाम, की नाम है जी थोड़ा? मुख्तियार सिंह है जी। मुख्तियार सिंह जी, पिंड केड़ा थोड़ा? हां बड़ी हवेली है जी। उम्र किन्नी थोड़ी? 73 साल दे डटे हुए बाबा जी, कमाल है, थानू बनता साडा सलूट। असी मेहनत कश लोगों नू सलूट करन आए हैं, उन्हां दी हौसला अफजाई करन आए हैं, अच्छा, उन्हां तों मोटिवेशन लैन आए हैं। बहुत वधिया लग्गिया, की कुछ लैके आए सब्जी? हां साग जी, साग आ, मिथे दे आ, बाकी आ पुदीना है। अच्छा पुदीना है, साग है। कल्ले करी जाने, खिची जाने काम, कोई नाल फैमिली दा? नहीं कल्ला, मेरा मुंडा इको लुधियाने लग्या वा। अच्छा रिपोर्टर टीवी दा? अच्छा ई टीवी दा? आ उहनां कोल पहुंचा दिओ साडा चैनल। ई टीवी दा? हां हैदराबाद रामाराव ना। अच्छा अच्छा, उहदा उहदी कंपनी लग्या वा। पर तुसी खुद लगे होए, डटे होए आ, थानू सलूट बणदा जी। जे जी वेले बैठोगे तो लत्तां बाहां जुड़ जाणियां। काम करदे तां करदे, मुंडे दा कहे ना कर घर बैठ, पर मैं जो असी काम कर रहे हैं, क्योंकि जे नहीं करूंगा लत्तां बाहां जुड़ जानी, हथ पैर रुक जाने। चलते फिरते रहना चाहिए, चलते फिरते काम करते हैं। चलो बहुत मेहनत कर रहे तुसी। चलिए जी अगे, आप हुण अगे जाके थानू जिहड़ा है कुछ देखो। एक आ सरदार जी बैठे हैं, वेच रहे हैं गोभी। सत श्री अकाल जी, की हाल चाल है जी? पिंड केड़ा जी अपना? पिंड हवेली है जी बड़ी। अब बह जाओ थले यार, थले बह जाओ, इत्थे डट के गल करनी आपां ने। सरदार जी नाम की थोड़ा? चरणजीत सिंह। उम्र किन्नी है थोड़ी? 68 साल, 73 साल, 75 साल के बंदे बाबे लगे ने गुरदास मान दा कर रहे हैं जी। असी कोई मेहनत करनी वाह चंगी गल आ, ओही इही ता दिखा रहे असी। जे असी घर बैठोगे साडे गोडे जुड़ने आ। हां ओही पिछे उहनां ने कही गए, जे घर बैठांगे गोडे जुड़ जाणे आ। असी खेतां 'च कम करदे आ, सारे मेहनत कर 40 रुपए किलो। अच्छा इह गोभी 40 रुपए किलो? ओह मुड़ गए वापस, क्या चाहते भी होर डाउन हो जाए शाम तक? थानू पता ही है भी इन्नी उम्र में मेहनत करनी वे, सब माड़ा मोटा पैसा भी बनना चाहिए। लोग वध घट करते करते है जी, नास मार देने सब्जी खरीदन जाते सानू भी, असीं भी लेनी आउंदे सानू भी ऐ लगदा महंगी आ, पर मार्केट दे हिसाब नाल चलना पैंदा। इह देखो जी गल बड़ी वधिया कही ना, भी गाहक भी साडे वर्ग ही है, आम लोग की है सब्जी मंडी दे विच जिहड़े बेचण वाले हैं, जिहड़े खरीदण वाले हैं, सारे असीं आम लोग हैं, आम आदमी का ध्यान रख रहे तुसीं। चलो जी चलिए जी अगे, फिर आओ जी। Thank you.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ, ਕੀ ਨਾਮ ਹੈ ਜੀ ਤੁਹਾਡਾ? ਆ ਚਲਾ ਲਓ ਲਾਈਟ ਜੀ। ਹਾਂ, ਇਹ ਕਿਰਾਏ 'ਤੇ ਲੈਂਦੇ ਕਿ ਆਪਣੀ? ਇਹ ਆਪਣੀ ਹੈ ਜੀ। ਆਪਣੀ ਪਿੰਡ ਕਿਹੜਾ ਤੁਹਾਡਾ? ਬੜੀ ਹਵੇਲੀ ਜੀ। ਬੜੀ ਹਵੇਲੀ ਦੇ ਬੰਦੇ ਦੇਖੋ ਜ਼ਿਆਦਾ ਇੱਥੇ ਆਪਣੇ ਨਾ ਜਿੰਨੇ ਏਰੀਏ 'ਚ ਨੇ ਬੜੀ ਹਵੇਲੀ ਦੇ ਬੰਦੇ ਬਹੁਤ ਜ਼ਿਆਦਾ। ਅੱਛਾ ਜੀ। ਹਾਂ, ਇੱਕ ਹੁੰਦਾ ਵੱਡੀ ਹਵੇਲੀ, ਇੱਕ ਹੁੰਦਾ ਬੜੀ ਹਵੇਲੀ, ਇੱਕ ਹੁੰਦੀ ਹਵੇਲੀ ਕਲਾਂ, ਹੈ ਨਾ? ਤਿੰਨ ਨਾਮ ਹੋ ਗਏ ਨਾ ਜੀ। ਹਾਂਜੀ। ਤਾਂ ਦੇਖੋ ਸ਼ਹਿਰੀ ਲੋਕ ਕਹਿੰਦੇ ਆ ਵੱਡੀ ਹਵੇਲੀ, ਇਹ ਕਹਿੰਦੇ ਬੜੀ ਹਵੇਲੀ, ਔਰ ਹਵੇਲੀ ਕਲਾਂ, ਹਵੇਲੀ ਖੁਰਦ। ਖੁਰਦ ਅਤੇ ਕਲਾਂ ਦੇ ਨਾਂ 'ਤੇ ਪਿੰਡ ਹੁੰਦੇ, ਇਸ ਗੱਲ 'ਤੇ ਕਮੈਂਟ ਕਰਿਓ। ਆਹ ਧਨੀਏ 'ਤੇ ਕੈਮਰਾ ਪਾ ਦਿਓ, ਸਾਰੀਆਂ ਸਬਜ਼ੀਆਂ 'ਤੇ ਗੱਲਬਾਤ ਚੱਲਦੀ ਰਹੇਗੀ। ਕੀ ਹਾਲ ਚਾਲ ਹੈ, ਕਿੱਦਾਂ ਚੱਲਦਾ ਕੰਮ, ਕੀ ਕੁਛ ਰੱਖਿਆ, ਕੀ ਕੁਛ ਆ? ਗੋਭੀ ਰੱਖੀ ਜੀ, ਮੇਥੀ ਰੱਖੀ ਜੀ, ਪਿਆਜ਼, ਮੂਲੀਆਂ, ਕੱਦੂ, ਟਮਾਟਰ ਜੀ, ਖੀਰੇ, ਮਿਰਚਾਂ, ਹਰੀਆਂ ਮਿਰਚਾਂ ਜੀ। ਵਲੌਗ ਦੇਖਦੇ ਸਾਡੇ? ਹਾਂਜੀ, ਅਸੀਂ, ਸਾਡਾ ਚੈਨਲ ਆ ਬੱਲੇ ਬੱਲੇ ਫਿਲਮ ਦਾ ਰਿਕਾਰਡ, ਹੈ ਨਾ? ਵੈਸੇ ਤਾਂ ਹੁਣ ਸ਼ਹਿਰ ਦੇ ਸਾਰੇ ਲੋਕ ਦੇਖਦੇ ਆ। ਸਬਜ਼ੀ ਮੰਡੀ ਮੈਂ ਕਿਹਾ ਦਿਖਾਈਏ, ਹਰੀਆਂ ਸਬਜ਼ੀਆਂ ਦਿਖਾਈਏ, ਲੋਕਾਂ ਨੂੰ ਤਰੋ ਤਾਜ਼ਾ ਕਰੀਏ, ਖੇਤਾਂ 'ਚੋਂ ਸਿੱਧੀਆਂ ਤੋੜ ਕੇ ਲਿਆ। ਆਪਣੇ ਤੁਹਾਡੇ ਖੇਤ ਕਿੰਨੀ ਜ਼ਮੀਨ ਹੈ? ਆਪਣੇ 2 ਕਿੱਲੇ ਆ ਜੀ। ਤੁਸੀਂ ਕੀ ਕਰਦੇ ਹੋ, ਪੜ੍ਹੇ ਵੀ ਹੋ ਕੀ? ਹਾਂਜੀ, ਮੇਰਾ ਸਕੂਲ ਬੱਸਾਂ ਦਾ ਕੰਮ ਆ ਜੀ। ਆਪਣਾ ਸਕੂਲ ਬੱਸਿਸ ਦਾ ਕੰਮ ਕਰਦੇ ਤੁਸੀਂ? ਅੱਛਾ ਅੱਛਾ, ਕਿਹੜੇ ਕਿਹੜੇ ਸਕੂਲ ਦੀ ਬੱਸ ਚਲਾਉਂਦੇ ਆ? ਸ਼ੈਮਰੋਕ ਦੀ ਜੀ। ਸ਼ੈਮਰੋਕ ਦੀ ਬੱਸ ਚਲਾਉਂਦੇ ਆ? ਹਾਂਜੀ। ਠੀਕ ਹੈ, ਠੀਕ ਹੈ। ਕੁਆਲੀਫਿਕੇਸ਼ਨ ਕੀ ਤੁਹਾਡੀ? ਮੈਂ +2 ਹੈ ਜੀ, +2 ਬਾਅਦ ਮਕੈਨੀਕਲ ਡਿਪਲੋਮਾ ਜੀ। +2 ਤੋਂ ਬਾਅਦ ਮਕੈਨੀਕਲ ਦਾ ਡਿਪਲੋਮਾ, ਕੋਈ ਸ਼ਰਮ ਨਹੀਂ, ਆਪਣਾ ਕੰਮ ਕਰ ਰਹੇ ਹਾਂ, ਆਪਣੇ ਖੇਤਾਂ ਦੀ ਸਬਜ਼ੀ ਲੋਕਾਂ ਤੱਕ ਪਹੁੰਚਾ ਰਹੇ ਹਾਂ। ਆਹੀ ਚੀਜ਼ ਚਾਹੀਦੀ ਹੈ, ਕੰਮ ਜਿਹੜਾ ਹੈ ਡਟ ਕੇ ਕਰੀ ਜਾਂਦਾ, ਉਹਨਾਂ ਨੌਜਵਾਨਾਂ ਨੂੰ ਕਵਰ ਕਰਦੇ ਆ। ਸਲੂਟ ਹੈ ਤੁਹਾਨੂੰ, ਇਹ ਵਲੌਗ ਸ਼ੇਅਰ ਕਰ ਦਿਓ। ਕੋਈ ਗੱਲ ਕਹਿਣੀ ਚਾਹੁੰਦੇ ਆ? ਅੱਛਾ, ਇਹ ਜਿਹੜੀ ਸਬਜ਼ੀ ਮੰਡੀ ਹੈ, ਇਹਦੇ 'ਚ ਪੰਜਾਬ ਦੇ ਕਿਸਾਨ ਤਾਂ ਜਿਹੜੇ ਕਿਸਾਨਾਂ ਵਾਸਤੇ ਬਣੀ ਹੈ, ਲੇਕਿਨ ਯੂਪੀ ਬਿਹਾਰ ਦੇ ਬੰਦੇ ਵੀ ਵੇਚੀ ਜਾਂਦੇ, ਕੀ ਕਹਿੰਦੇ ਤੁਸੀਂ? ਉਹਨਾਂ ਨੇ ਸਬਜ਼ੀ ਲਾਈਆਂ ਹੋਈਆਂ ਜੀ, ਹੁਣ ਠੇਕਿਆਂ 'ਤੇ ਲੈ ਕੇ ਜੀ। ਅੱਛਾ, ਉਹਨਾਂ ਨੇ ਸਬਜ਼ੀਆਂ ਲਾਈਆਂ ਹੋਈਆਂ ਠੇਕਿਆਂ 'ਤੇ ਲੈ ਕੇ? ਹਾਂਜੀ ਹਾਂਜੀ, ਉਹ ਵੀ ਕਿਸਾਨ ਹੈ ਹੁਣ? ਉਹ ਵੀ ਕਿਸਾਨ ਹੈ ਜੀ। ਹਾਂ, ਅਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਜ਼ਮੀਨਾਂ, ਅਤੇ ਉਹਨਾਂ ਨੇ ਲਾਈਆਂ ਹੋਈਆਂ। ਹਾਂਜੀ ਹਾਂਜੀ, ਆਹ ਵੀ ਇੱਕ ਦੇਖੋ ਪਹਿਲੂ ਹੈ, ਕਰਿਓ ਇਸ ਗੱਲ 'ਤੇ ਕਮੈਂਟ। ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ, ਕਵਰ ਕਰਦੇ। ਭੈਣ ਜੀ ਦੇਖਿਓ ਜੀ ਥੋੜ੍ਹਾ ਜਿਹਾ, ਆ ਲਓ ਜੀ, ਚੱਲਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਕਿਹੜਾ ਪਿੰਡ ਹੈ ਤੁਹਾਡਾ? ਬੜੀ ਹਵੇਲੀ ਜੀ। ਬੜੀ ਹਵੇਲੀ ਦੇ ਹੀ ਹੈ ਸਾਰੇ ਇੱਥੇ? ਹੈ ਜੀ। ਮੈਕਸੀਮਮ ਬੜੀ ਹਵੇਲੀ ਦੇ ਕਿਆ ਰੱਖਿਆ ਆਪਾਂ ਨੇ? ਸਾਗ, ਮੂਲੀਆਂ। ਸਾਗ ਅਤੇ ਮੂਲੀਆਂ, ਕਿੰਨਾ ਕੁ ਮਾਲ ਲਿਆਂਦਾ? ਹੁਣ 10-10 ਕਿਲੋ। 10-10 ਕਿਲੋ। ਨਾਂ ਕੀ ਤੁਹਾਡਾ? ਧਰਮਪਾਲ ਸਿੰਘ। ਧਰਮਪਾਲ ਜੀ, ਚੱਲ ਰਿਹਾ ਠੀਕ ਕੰਮ? ਕਿੰਨੇ ਵਜੇ ਆਏ ਸੀ? 2 ਵਜੇ। 2 ਵਜੇ। ਦੋ ਜਾਣਾ ਕਿੰਨੇ ਵਜੇ? ਇਹਦਾ ਕੋਈ ਪਤਾ ਨਹੀਂ। ਰੇਟ ਘਟੂਗਾ ਬਾਅਦ 'ਚ? ਹੈ ਥੋੜ੍ਹਾ ਜਿਹਾ ਜਦ ਹਨੇਰਾ ਜਿਹਾ ਹੋਜੂਗਾ, ਰੇਟ ਘਟਾ ਦਿੰਦੇ। ਘਟਾ ਦਿੰਦੇ ਆ, ਮਾਲ ਖਤਮ ਕਰਨਾ ਹੀ ਕਰਨਾ। ਔਰ ਕਈ ਲੋਕ ਹੈ ਵੀ ਬੜੇ ਸਿਆਣੇ ਆ, ਉਹ ਆਉਂਦੇ ਵੀ ਉਦੋਂ ਹੀ ਆ ਜਦੋਂ ਰੇਟ ਘਟਦਾ, ਹੈ ਨਾ? ਕਿੰਨੇ ਕੁ ਵਜੇ ਰਸ਼ ਜ਼ਿਆਦਾ ਸ਼ੁਰੂ ਹੁੰਦਾ ਇੱਥੇ? ਬੜੀ ਹਵੇਲੀ ਦੇ ਤੁਸੀਂ ਵੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰਦਾਰ ਜੀ, ਨਾਂ ਕੀ ਜੀ ਤੁਹਾਡਾ? ਮੇਰਾ ਮੱਖਣ ਸਿੰਘ ਹੈ। ਮੱਖਣ ਸਿੰਘ ਜੀ, ਕੀ ਕਿੱਥੋਂ ਆਉਂਦੇ ਤੁਸੀਂ? ਬੜੀ ਗੰਦੋਂ ਦੇ। ਬੜੀ ਗੰਦੋਂ ਦੇ ਆਉਂਦੇ, ਕਿਆ ਲੈ ਕੇ ਆਏ ਤੁਸੀਂ? ਇੱਧਰ ਨੂੰ ਆਓ ਜੀ ਜਰਾ ਕੈਮਰਾ। ਹਾਂਜੀ, ਪਾਲਕ ਹੈ, ਮੇਥੀ ਹੈ, ਆਟਾ ਹੈ ਮੱਕੀ ਦਾ। ਅੱਛਾ, ਮੱਕੀ ਦਾ ਆਟਾ ਵੀ ਰੱਖਿਆ? ਆਇਓ ਜੀ ਜਰਾ ਇੱਧਰ ਨੂੰ, ਆਹ ਦਿਖਾਇਓ ਜੀ, ਮੱਕੀ ਦਾ ਆਟਾ, ਮੱਕੀ ਦਾ ਆਟਾ ਵੀ ਰੱਖਿਆ ਇਹ ਮੱਕੀ ਦਾ ਆਟਾ, ਹਲਦੀ ਵੀ ਰੱਖੀ ਹੈ? ਹਲਦੀ ਤੁਹਾਡੀ ਆਪਣੀ ਹੈ? ਆਪਣੀ ਘਰ ਦੀ ਹੈ। ਘਰ ਦੀ ਹਲਦੀ ਹੈ? ਹਾਂਜੀ। ਅੱਛਾ, ਕੀ ਰੇਟ ਹੈ ਹਲਦੀ ਦਾ? ਇਹ ਹੈਗਾ ਜੀ 200 ਰੁਪਈਏ। 200 ਰੁਪਈਏ? ਹਾਂ। MDH ਦੀ ਹਲਦੀ ਅਤੇ ਤੁਹਾਡੀ ਹਲਦੀ 'ਚ ਫਰਕ ਕਿਆ? ਫਰਕ ਸਾਡਾ ਬਹੁਤ, ਅਸੀਂ ਆਪਣੀ ਓਰੀਜਨਲ ਹਲਦੀ ਆ, ਅਸੀਂ ਆਪਣੇ ਆਪ ਤਿਆਰ ਕਰੀ ਹੋਈ ਆ। ਅੱਛਾ, MBH ਸਾਨੂੰ ਕਿਆ ਪਤਾ ਵੀ ਕਿਸ ਤਰ੍ਹਾਂ ਦੀ ਹੈਗੀ, ਕਿਸ ਤਰ੍ਹਾਂ ਦੀ ਨਹੀਂ ਹੈ। ਉਹ ਭਾਈਆ ਜੀ ਨੇ ਕੀ, ਜਾਂ MDH ਜਾਂ ਕਿਸੇ ਹੋਰ ਜੀ? ਹਾਂ, ਇਹ ਆਪ ਤਿਆਰ। ਇਹ ਹੈ ਜੀ ਸ਼ੁੱਧ ਹਲਦੀ, ਬੜੀ ਗੰਧਾਂ ਤੋਂ ਆਏ ਹਾਂ। ਸਰਦਾਰ ਜੀ, ਨਾਂ ਦੱਸਿਆ ਕੀ ਜੀ? ਮੇਰਾ ਮੱਖਣ ਸਿੰਘ ਹੈ। ਮੱਖਣ ਸਿੰਘ ਜੀ, ਮੱਖਣ ਵਰਗਾ ਕੰਮ ਕਰ ਰਹੇ ਹੈ, ਔਰ ਨਾਲ ਮੱਕੀ ਦਾ, ਮੱਕੀ ਦੇਸੀ ਮੱਕੀ ਦਾ ਆਟਾ ਰੱਖਿਆ। ਆਟੇ ਦਾ ਰੇਟ ਕਿਆ? ਆਟੇ ਦਾ ਹੈ 35 ਰੁਪਈਏ। ਆ ਪੈਕਟ ਬਣਾ ਕੇ ਰੱਖੇ? ਹਾਂਜੀ। 35 ਰੁਪਏ ਕਿਲੋ? 35 ਰੁਪਏ। ਵੱਧ ਘੱਟ? ਵੱਧ ਘੱਟ 12 ਹੀ ਨਹੀਂ ਖਾਂਦਾ ਜੀ ਸਾਨੂੰ। 12 ਨਹੀਂ ਖਾਂਦਾ? ਆਪਣੀ ਮੱਕੀ ਹੈ ਇਹ? ਆਪਣੀ ਮੱਕੀ ਹੈ, ਆਪਣੇ ਆਪ ਕਮਾਲ। ਦੇਖੋ ਜੀ, ਮੈਂ ਥੋੜ੍ਹੀ ਦੇਰ ਬੈਠੇ ਹਾਂ, ਬੈਠਣਾ ਮੁਸ਼ਕਲ ਹੋ ਗਿਆ, ਔਰ ਸਾਰਾ ਦਿਨ ਬੈਠ ਕੇ ਸਬਜ਼ੀ ਵੇਚਦੇ ਹਾਂ, ਅਤੇ ਲੋਕ ਆ ਕੇ ਚਲੋ ਬਾਰਗੇਨਿੰਗ ਕਰਦੇ, 5 ਰੁਪਏ ਵਧਾ ਦਿਉ, 5 ਰੁਪਏ ਘਟਾ ਦਿਉ, ਇੱਦਾਂ ਕਰ ਲਓ, ਉੱਦਾਂ ਕਰ ਲਓ, ਨਹੀਂ ਕਰਨਾ ਚਾਹੀਦਾ। ਕੀ ਕਹਿੰਦੇ ਜੀ? ਹੈ ਬਰਾਬਰ ਬਰਾਬਰ ਵੇਚਦੇ ਸੀ ਸਾਨੂੰ, ਕੋਈ ਨਹੀਂ, ਜੇ ਸਾਰਾ ਕੰਮ ਨਹੀਂ। ਠੀਕ ਹੈ, ਦੇਖੋ ਗਾਹਕ ਵੀ ਸੱਚਾ ਹੈ, ਗਾਹਕ ਦੇਖੋ ਮਹਿੰਗਾਈ ਹੈਗੀ ਬਹੁਤ ਜ਼ਿਆਦਾ, ਹਰ ਕੋਈ ਬੰਦਾ ਚਾਹੁੰਦਾ ਕਿਤਨੋਂ ਕਿਤੋਂ ਕੁਛ ਪੈਸੇ ਬਚ ਜਾਣ, ਕਿਸੇ ਤਰੀਕੇ ਗੱਲ ਬਣ ਜਾਵੇ, ਜਿਹੜਾ ਹਰੇਕ ਬੰਦਾ ਲੈ ਕੇ ਜਾਊਗਾ ਵੀ ਇਹੋ ਜਿਹਾ ਆਟਾ। ਹਾਂ, ਕੋਈ ਬੰਦਾ ਇਸ ਤਰ੍ਹਾਂ ਵੀ ਮੈਂ ਨਹੀਂ ਲੈ ਕੇ ਜਾ, ਇੱਕ ਵਾਰੀ ਲੈ ਗਿਆ ਦੁਬਾਰਾ ਬਾਰ ਬਾਰ ਆਉਂਗੇ। ਸਬਜ਼ੀ ਮੰਡੀ 'ਚ ਆਓ ਅਤੇ ਮੱਖਣ ਸਿੰਘ ਜੀ ਦਾ ਆਟਾ ਜ਼ਰੂਰ ਲੈ ਕੇ ਜਾਇਆ। ਚੱਲੀਏ ਜੀ ਅੱਗੇ ਫਿਰ।
ਸਸਿਕਾਲ ਜੀ ਸਸਿਕਾਲ ਕੀ ਹਾਲ ਚਾਲ ਹੈ ਜੀ ਕਿੱਦਾਂ ਲਾਈ ਗੋਭੀ ਕਿੱਦਾਂ ਲਾਈ ਹਾਂਜੀ ਅਸੀਂ ਤਾਂ ਸਭ ਥਾਂ ਤੇ ਪਹੁੰਚ ਰਹੇ ਹਾਂ ਸਾਰੇ ਲੋਕ ਜਿਹੜੇ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਵਰਗੇ ਮਿਹਨਤ ਕਸ਼ ਲੋਕਾਂ ਨੂੰ ਕੀ ਰੇਟ ਲਾਇਆ ਜੀ ਗੋਭੀ ਦਾ ਚਾਲੀ ਰੁਪਏ ਜਦ 80 ਰੁਪਏ ਸੀ ਉਦੋਂ ਬਹੁਤ ਸਵਾਦ ਲੱਗਦੀ ਸੀ ਹੈ ਹੁਣ 40 ਰੁਪਏ ਹੋ ਗਈ ਥੋੜ੍ਹਾ ਟੇਸਟ ਘੱਟ ਗਿਆ ਔਰ ਜੇ ਇਹ ਹੁਣ ਜਦੋਂ ਹੋ ਜਾਣੀ ਤਾਂ 10 ਰੁਪਏ ਕਿਲੋ ਫਿਰ ਦੇਖੋ ਗੋਭੀ ਜਿਹੜੀ ਹੈ ਫਿਰ ਉਹਦਾ ਟੇਸਟ ਖਤਮ ਹੋ ਜਾਣਾ ਕੀ ਕਹਿੰਦੇ ਜੀ ਇਸ ਗੱਲ ਬਾਰੇ ਸਹੀ ਗੱਲ ਹੈ ਜੀ ਸਹੀ ਗੱਲ ਕਿਹੜਾ ਪਿੰਡ ਕਿਹੜਾ ਤੁਹਾਡਾ ਹਵੇਲੀ ਹੈ ਜੀ ਹਵੇਲੀ ਕਲਾਂ ਹਾਂਜੀ ਕਮਾਲ ਹੈ ਛਾਏ ਵੇ ਹੈ ਹਵੇਲੀ ਵਾਲੇ ਸਾਰੇ ਇੱਥੇ ਸਤਿ ਸ਼੍ਰੀ ਅਕਾਲ ਜੀ ਦੇਖੋ ਜੀ ਕਿੱਥੇ ਸਬਜ਼ੀ ਖਰੀਦਣ ਆਏ ਹਾਂ ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕੀ ਨਾਮ ਜੀ ਤੁਹਾਡਾ ਮੇਰਾ ਜਸਪਾਲ ਸਿੰਘ ਹੈ ਜੀ ਕੀ ਕਹਿੰਦੇ ਇਸ ਸਬਜ਼ੀ ਮੰਡੀ ਬਾਰੇ ਜੀ ਹਾਂਜੀ ਸਬਜ਼ੀ ਮੰਡੀ ਬਹੁਤ ਵਧੀਆ ਹੈ ਸਭ ਮਿਲ ਜੁਲ ਕੇ ਇੱਥੇ ਕੰਮ ਕਰਦੇ ਨੇ ਜੀ ਹਾਂਜੀ ਅਤੇ ਆਮ ਦੁਕਾਨਾਂ ਦੀ ਬਜਾਏ ਸਬਜ਼ੀ ਮੰਡੀ 'ਤੇ ਆਉਂਦੇ ਆ ਇੱਕ ਤਾਂ ਸ਼ਨੀਵਾਰ ਲੱਗਦੀ ਇੱਥੇ ਦੂਜੀ ਮੰਡੀ ਬੁੱਧਵਾਰ ਨੂੰ ਵੀ ਲੱਗਦੀ ਹੈ ਬੁੱਧਵਾਰ ਹੀ ਲੱਗਦੀ ਹੈ ਹਾਂਜੀ ਆਓ ਜੀ ਆਓ ਇਹਨਾਂ ਨੂੰ ਪਤਾ ਜ਼ਿਆਦਾ ਥੋੜ੍ਹਾ ਦੱਸ ਦਿਓ ਹਾਂ ਬੁੱਧਵਾਰ ਨੂੰ ਲੱਗਦੀ ਜੀ ਇੱਕ ਬੁੱਧਵਾਰ ਲੱਗਦੀ ਹਾਂਜੀ ਇਹ ਤੁਹਾਡੇ ਨਾਲ ਹੀ ਹੈ ਹਾਂਜੀ ਸਾਡੇ ਨਾਲ ਕੀ ਕੁਝ ਖਰੀਦਿਆ ਆਪਾਂ ਨੇ ਆਪਾਂ ਸਾਗ ਖਰੀਦਿਆ ਜੀ ਇੱਥੋਂ ਅੱਛਾ ਹਾਂਜੀ ਸਾਗ ਸਰੋਂ ਦਾ ਖਰੀਦਿਆ ਪਾਲਕ ਰਹੀ ਨਾਲ ਪਾਲਕ ਵੀ ਲਈ ਹੈ ਮੇਥੀ ਵੀ ਲਈ ਹੈ ਪਾਲਕ ਹਾਂਜੀ ਹਾਂਜੀ ਇੱਥੇ ਮਹਿੰਗੀ ਵੀ ਹੁੰਦੀ ਆ ਅੱਛਾ ਮਾਕੂਰੇ ਕੋਲ ਜਿਹੜੀ ਮੰਡੀ ਲੱਗਦੀ ਆ ਉੱਥੇ ਸਬਜ਼ੀ ਸਸਤੀ ਹੁੰਦੀ ਆ ਅਤੇ ਇੱਥੇ ਸ਼ਹਿਰ 'ਚ ਕਰਕੇ ਜੈਲ ਸਿੰਘ ਕਲੋਨੀ 'ਚ ਮਹਿੰਗੀ ਲਾਉਂਦੇ ਆ ਇਹ ਅੱਛਾ ਸਟੇਟਸ ਸਿੰਬਲ ਹੈ ਜੈਲ ਸਿੰਘ ਨਗਰ ਹਾਂਜੀ ਆਹ ਦੇਖੋ ਜੀ ਇਹ ਕਹਿੰਦੇ ਕਹਿੰਦੇ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਆ ਇੱਥੇ ਹਾਂਜੀ ਅੱਛਾ ਪਰ ਸਬਜ਼ੀ ਹੁੰਦੀ ਤਾਂ ਵਧੀਆ ਆਪਾਂ ਆਏ ਇੱਥੇ ਖਰੀਦਣ ਹਾਂਜੀ ਸਹੀ ਹੁੰਦੀ ਹੈ ਸਬਜ਼ੀ ਅੱਛਾ ਕੀ ਕਹਿੰਦੇ ਦੇਖੋ ਕਿਸਾਨ ਮੰਡੀ ਜਿਹੜੀ ਹੈ ਹੌਲੀ ਹੌਲੀ 'ਚ ਯੂਪੀ ਬਿਹਾਰ ਦੇ ਲੋਕ ਵੀ ਇੱਥੇ ਆ ਗਏ ਪੰਜਾਬ ਦੇ ਲੋਕਾਂ ਦਾ ਜਿਹੜਾ ਹੈ ਬਣੀ ਤਾਂ ਇਹ ਕਿਸਾਨ ਮੰਡੀ ਸੀ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਨਹੀਂ ਹੁਣ ਹੌਲੀ ਹੌਲੀ ਆਪਣੇ ਪਿੰਡਾਂ ਤੋਂ ਵੀ ਆ ਰਹੇ ਆ ਪਹਿਲਾਂ ਜਿੱਦਾਂ ਲੋਕ ਬਾਹਰ ਜਾਣ ਲੱਗ ਗਏ ਸੀਗੇ ਹੁਣ ਮੁੰਡੇ ਇੱਦਾਂ ਵੀ ਪਿੰਡਾਂ 'ਚ ਖੇਤੀ ਕਰਕੇ ਉਹ ਆਪ ਵੇਚਣ ਲੱਗ ਗਏ ਹੁਣ ਇਹਨਾਂ ਦੇ ਨਾਲ ਨਾਲ ਇਹਨਾਂ ਦਾ ਵੀ ਘੱਟ ਗਿਆ ਜੀ ਹੁਣ ਥੋੜ੍ਹਾ ਜਿਹਾ ਯੂਪੀ ਬਿਹਾਰ ਵਾਲਿਆਂ ਦਾ ਜੀ ਅੱਛਾ ਅਤੇ ਨਾਲ ਨਾਲ ਆਪਣੇ ਕਿਸਾਨ ਭਾਈ ਵੀ ਪਿੰਡਾਂ ਤੋਂ ਬੈਠੇ ਨਾ ਮੈਂ ਉਹ ਗੱਲ ਕੀਤੀ ਹੈ ਹੁਣੇ ਉਹ ਆਏ ਹੈ ਕਹਿੰਦੇ ਬੀਟੈਕ ਕੀਤੀ ਹੋਈ ਹੈ ਮੈਂ ਡਿਪਲੋਮਾ ਕੀਤਾ ਹੋਇਆ ਪਲੱਸ ਟੂ ਤੋਂ ਬਾਅਦ ਅਤੇ ਨਾਲ ਆਪਾਂ ਸਬਜ਼ੀ ਵੇਚਦੇ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹਾਂਜੀ ਹਾਂਜੀ ਕੋਈ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਖੇਤਾਂ 'ਚ ਬੈਠੇ ਆ ਖੇਤਾਂ 'ਚ ਦੀ ਮਿਹਨਤ ਕਰਕੇ ਆਪ ਵੇਚੋ ਜੀ ਆਪ ਵੇਚੋ ਹਾਂਜੀ ਥਰਡ ਪਰਸਨ ਨਾ ਵਿੱਚ ਪਾਓ ਹਾਂਜੀ ਸ਼ੁਕਰੀਆ ਜੀ ਆਹ ਦੇਖੋ ਜੀ ਬੜੀ ਵਧੀਆ ਗੱਲ ਕਹੀ ਇਹਨਾਂ ਨੇ ਕਿ ਥਰਡ ਪਰਸਨ ਨਾ ਵਿੱਚ ਪਾਓ ਆਪ ਵੇਚੋ ਖੁਦ ਵੇਚੋ ਔਰ ਖੁਦ ਹੀ ਗਰੋ ਕਰੋ ਜੇਕਰ ਪੰਜਾਬ ਨੂੰ ਜਿਹੜਾ ਹੈ ਹਰਿਆ ਭਰਿਆ ਬਣਾਉਣਾ ਇਹ ਬਹੁਤ ਜ਼ਰੂਰੀ ਹੈ ਇਸੇ ਚੀਜ਼ਾਂ ਨੂੰ ਅਸੀਂ ਕਵਰ ਕਰਦੇ ਹੋਏ ਜਿਹੜਾ ਹੈ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਇੱਥੇ ਦੇਖੋ ਜੀ ਇੱਕ ਬੈਠੇ ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਕਰਨੀ ਤੁਹਾਡੇ ਗੁੜ ਦੀ ਮਸ਼ਹੂਰੀ ਨਾਲੇ ਔਰ ਸੱਚੀ ਕਰਦੇ ਹਾਂ ਅਸੀਂ ਝੂਠੀ ਨਹੀਂ ਕਰਦੇ ਠੀਕ ਹੈ ਤੁਹਾਡਾ ਗੁੜ ਟੇਸਟ ਵੀ ਕਰਨਾ ਆਪਾਂ ਨੇ ਤੁਸੀਂ ਦੇਣਾ ਨਾ ਆਪਣਾ ਇੰਟਰੋਡਕਸ਼ਨ ਦਿਓ ਕੈਮਰੇ ਦੇ ਸਾਹਮਣੇ ਜੀ ਤੁਸੀਂ ਲਿਆਓ ਜੀ ਮਲਕੀਤ ਜੀ ਪਾਓ ਗੁੜ ਤਾਂ ਦਿਖਾ ਦਾਂਗੇ ਆਪਾਂ ਕੀ ਨਾਂ ਜੀ ਤੁਹਾਡਾ ਨਰਿੰਦਰ ਸਿੰਘ ਹੈ ਜੀ ਨਰਿੰਦਰ ਸਿੰਘ ਜੀ ਦੇਖੋ ਜੀ ਜੈਲ ਸਿੰਘ ਨਗਰ ਦੀ ਸਬਜ਼ੀ ਮੰਡੀ ਦੇ ਵਿੱਚ ਗੁੜ ਵੇਚ ਰਹੇ ਆ ਗੁੜ ਕਿੰਨੇ ਪ੍ਰਕਾਰ ਦਾ ਤੁਹਾਡੇ ਕੋਲ ਆਪਣੇ ਕੋਲ ਜੀ ਸੌਂਫ ਜਵੈਣ ਵਾਲਾ ਗੁੜ ਵੀ ਆ ਤੇ ਮੂੰਗਫਲੀ ਤੇਲ ਵਾਲਾ ਵੀ ਆ ਤੇ ਪਲੇਨ ਚਾਹ ਦੁੱਧ ਵਾਸਤੇ ਗੁੜ ਸ਼ੱਕਰ ਆ ਅੱਛਾ ਤੇ ਆ ਦੇਸੀ ਘੀ ਪਾ ਕੇ ਆਪਣੀ ਟਿੱਕੀ ਸਪੈਸ਼ਲ ਤਿਆਰ ਕਰੀ ਆ ਹੈ ਜੀ ਦੇਸੀ ਘੀ ਪਾ ਕੇ ਟਿੱਕੀ ਸਪੈਸ਼ਲ ਤਿਆਰ ਕੀਤੀ ਖਵਾਉਂਗੇ ਨਹੀਂ ਥੋੜਾ ਜਿਹਾ ਟੇਸਟ ਕਰਾਓ ਤੁਹਾਡੀ ਮਸ਼ਹੂਰੀ ਕਰ ਦੇਣੀ ਅਸੀਂ ਤੁਹਾਡੇ ਕੋਲ ਆ ਜਾਣਾ ਕੀ ਨਾਂ ਕੀ ਦੱਸਿਆ ਨਰਿੰਦਰ ਸਿੰਘ ਨਰਿੰਦਰ ਸਿੰਘ ਜੀ ਦੇਖੋ ਇਹ ਮੇਰੇ ਖਿਆਲ ਗੁੜ ਵਾਲੇ ਤੁਸੀਂ ਇਕੱਲੇ ਹੀ ਇੱਥੇ ਹਾਂਜੀ ਹਾਂਜੀ ਇਹ ਕਿਸ ਤਰ੍ਹਾਂ ਕਿਲੋ ਹੈ ਇਹ ਆਪਾਂ ਵੇਚਦੇ ਜੀ ਆਪਣਾ 50 ਰੁਪਏ ਪਾਈਆ 50 ਰੁਪਏ ਪਾਈਆ ਕਿਲੋ ਦੀ ਗੱਲ ਨਹੀਂ ਕਰਦੇ ਆਪਾਂ ਹਾਂਜੀ 200 ਰੁਪਏ ਕਿਲੋ ਹਾਂਜੀ ਹਾਂਜੀ ਥੋੜਾ ਮਹਿੰਗਾ ਲੱਗਦਾ 50 ਰੁਪਏ ਪਾਈਆ ਗੁੜ ਹੈਗਾ ਬਹੁਤ ਵਧੀਆ ਕਮਾਲ ਹੈ ਕੀ ਕੁਛ ਪਾਇਆ ਜੀ ਆਪਾਂ ਇਹ 'ਚ ਸੌਂਫ ਹੈ ਜਵੈਣ ਆ ਸੁੰਡ ਆ ਦੇਸੀ ਘੀ ਆ ਮੂੰਗਫਲੀ ਆ ਤਿਲ ਆ ਖੋਪੇ ਦਾ ਬਰਾਦਾ ਸਾਫਤ ਖੋਪਾ ਖੁਦ ਤਿਆਰ ਕਰਦੇ ਹਾਂਜੀ ਆਪਣੀ ਕਲਾੜੀ ਕਿੱਥੇ ਆ ਹਾਂਜੀ ਹਾਂਜੀ ਆਪਣੇ ਪਿੰਡ ਝੱਲੀਆਂ ਕਲਾਂ ਤੋਂ ਝੱਲੀਆਂ ਕਲਾਂ ਤੋਂ ਤੁਸੀਂ ਹਾਂਜੀ ਕਮਾਲ ਹੈ ਅੱਛਾ ਜਿਹੜਾ ਦੂਜਾ ਗੁੜ ਹੈ ਤੁਹਾਡਾ ਸਿੰਪਲ ਪਲੇਨ ਉਹਦਾ ਕੀ ਰੇਟ ਹੈ ਉਹ ਹੈਗਾ ਜੀ 70 ਰੁਪਏ ਕਿਹੜਾ ਦਿਖਾਇਆ ਜੀ ਆਹ 70 ਰੁਪਏ ਹਾਂਜੀ ਚਾਹ ਬਣਾਈਏ ਚਾਹ ਦੁੱਧ ਕੁਛ ਨਹੀਂ ਫਟੂਗਾ ਇਹਦਾ ਪੱਕਾ ਪੱਕਾ ਜੀ ਜੇ ਫਟ ਗਈ ਵਾਪਸ ਚਾਹ ਸਮੇਤ ਪੱਤੀ ਦਾ ਖਰਚਾ ਨਾਲ ਦਊਂਗੇ ਹਾਂਜੀ ਜ਼ਰੂਰ ਜ਼ਰੂਰ ਪੱਕਾ ਦੇਣਾ ਪਊਗਾ ਦੇਖੋ ਚਾਹ ਨਹੀਂ ਫਟੂਗੀ ਸ਼ੱਕਰ ਕਿਹੜੀ ਹੈ ਜੀ ਆਹ ਤੁਹਾਡੀ ਸ਼ੱਕਰ ਹੈ ਜੀ ਸ਼ੱਕਰ ਦਾ ਰੇਟ ਕੀ ਹੈ ਸ਼ੱਕਰ ਹੈਗੀ 70 70 ਰੁਪਏ ਔਰਗੈਨਿਕ ਹੈ ਕੰਮ ਸਾਰਾ ਨਹੀਂ ਔਰਗੈਨਿਕ ਨਹੀਂ ਆਪਣਾ ਦੇਸੀ ਕਲਾੜੀ ਦੇ ਦੇਸੀ ਕਲਾੜੀ ਤੇ ਬਣਾਈ ਹੋਈ ਸ਼ੱਕਰ ਹੈ ਜੀ ਦੇਖੋ ਬਿਲਕੁਲ ਸੱਚ ਕਿਹਾ ਬਾਈ ਜੀ ਨੇ ਨਰਿੰਦਰ ਜੀ ਨੇ ਦੇਸੀ ਕਲਾੜੀ ਤੇ ਬਣਾਈ ਹੋਈ ਸ਼ੱਕਰ ਹੈ ਵਲੌਗਿੰਗ ਕਰ ਰਹੇ ਹਾਂ ਮਿਹਨਤ ਕਸ਼ ਲੋਕਾਂ ਨੂੰ ਦਿਖਾ ਰਹੇ ਹਾਂ ਨਾਲੇ ਮਾਰ ਰਹੇ ਇਹਨਾਂ ਨੂੰ ਸਲੂਟ ਆਹ ਹੈ ਜੀ ਤੁਹਾਨੂੰ ਸਾਡੇ ਵੱਲੋਂ ਪੰਜਾਬ ਪੰਜਾਬੀਅਤ ਅਤੇ ਮਿਹਨਤ ਨੂੰ ਪ੍ਰਮੋਟ ਕਰਦੇ ਹਾਂ ਅਸੀਂ ਇੱਥੇ ਕਰਕੇ ਬੱਲੇ ਬੱਲੇ ਫਿਲਮਸ ਐਂਡ ਰਿਕਾਰਡ ਸਾਡੇ ਚੈਨਲ ਦਾ ਨਾਮ ਵੀ ਬੱਲੇ ਬੱਲੇ ਹੈ ਲੋਕਾਂ ਦੇ ਵੀ ਬੱਲੇ ਬੱਲੇ ਸਾਡੀ ਨਾਲ ਬੱਲੇ ਬੱਲੇ ਸ਼ੁਕਰੀਆ ਜੀ ਥੈਂਕ ਯੂ ਇੱਕ ਦੇਖੋ ਜੀ ਸਬਜ਼ੀ ਖਰੀਦਣ ਆਏ ਹਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕੀ ਨਾਂ ਜੀ ਤੁਹਾਡਾ ਮੇਰਾ
ਮਿਲ ਜਾਂਦੀ ਵਧੀਆ ਸਬਜ਼ੀ ਮਿਲ ਜਾਂਦੀ ਜੀ ਹਾਂਜੀ ਸਸਤੀ ਆ ਕਿਆ ਕੁਛ ਖਰੀਦਿਆ ਬਸ ਆਲੂ ਖਿੱਚੇ ਖਰੀਦੇ ਆ ਪਿਆਜ਼ ਖਰੀਦਿਆ ਹਜੇ ਤਾਂ ਬਸ ਆਲੂ ਪਿਆਜ਼ ਹਜੇ ਸ਼ੁਰੂ ਕਰਨਾ ਕੰਮ ਕੱਲ ਹੀ ਆਏ ਹਾਂ ਆਏ ਆ ਜੀ ਪਰਿਵਾਰ ਆਇਆ ਨਾਲ ਸਾਰਾ ਹਾਂਜੀ ਪੂਰਾ ਘਰੋਂ ਆਏ ਆ ਹਾਂਜੀ ਹਾਂਜੀ ਬਸ ਫਿਰ ਤਾਂ ਹਫਤੇ ਦੀ ਲੈ ਕੇ ਜਾਓਗੇ ਤਿੰਨ ਚਾਰ ਦਿਨ ਦੀ ਮੈਂ ਤਿੰਨ ਚਾਰ ਦਿਨ ਦੀ ਲੈ ਕੇ ਜਾਊਂਗਾ ਜੀ ਤਿੰਨ ਚਾਰ ਦਿਨ ਦੀ ਲੈ ਕੇ ਜਾਓਗੇ ਹਾਂਜੀ ਹਾਂਜੀ ਕਿਆ ਕਿਆ ਖਰੀਦਣਾ ਤੇ ਆਪਾਂ ਨੂੰ ਖਰੀਦੂਗੇ ਗੋਭੀ ਖਰੀਦੂਗੇ ਆਲੂ ਖਰੀਦੂਗੇ ਪਿਆਜ਼ ਸਾਗ ਸਾਗ ਬੜਾ ਵਧੀਆ ਆਇਆ ਹਾਂ ਸਾਗ ਵੀ ਖਰੀਦੂਗੀ ਚੈਨਲ ਦੇਖਦੇ ਹਾਂ ਹਾਂਜੀ ਹਾਂਜੀ ਹੈ ਵਧੀਆ ਲੱਗਦਾ ਅੱਜ ਮੈਂ ਇਹ ਮਿਹਨਤ ਕਸ਼ ਲੋਕਾਂ ਨੂੰ ਕਵਰ ਕਰੀਏ ਆਪਾਂ ਬਸ ਠੀਕ ਹੈ ਜੀ ਚੱਲੀਏ ਜੀ ਫਿਰ ਦੇਖਿਓ ਜ਼ਰੂਰ ਸ਼ੇਅਰ ਕਰ ਦਿਓ ਠੀਕ ਹੈ ਜੀ ਥੈਂਕ ਯੂ ਜੀ ਇੱਧਰ ਬੈਠੇ ਜੀ ਸਤਿ ਸ਼੍ਰੀ ਅਕਾਲ ਜੀ ਕਿਆ ਹਾਲ ਚਾਲ ਹੈ ਜੀ ਇਹ ਕਿੱਦਾਂ ਲਾਏ ਜੀ ਪਿਆਜ਼ ਆਪਾਂ ਨੇ ਪਿਆਜ਼ ਵਾ 20 ਰੁਪਏ ਗੁੱਛੀ ਦਿੰਦੇ ਜੀ ਹੈ 20 ਰੁਪਏ ਗੁੱਛੀ ਇਹ ਵਾਲੀ ਇਹ ਛੋਟੀ ਸੀ ਇਹ ਵੱਡੀ ਹੈ ਅੱਛਾ 20 ਰੁਪਏ ਗੁੱਛੀ ਹੈ ਜੀ ਹਾਂਜੀ ਸਰ ਕੀ ਸਬਜ਼ੀ ਜਿਹੜੀ ਹੈ ਨਾ ਸਾਡੇ ਤਕਰੀਬਨ 35-40 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੀਆਂ ਸਬਜ਼ੀਆਂ ਗਰੋ ਹੁੰਦੀਆਂ ਨੇ ਜਿਹੜੀਆਂ ਕ੍ਰੋਪਸ ਗਰੋ ਹੁੰਦੀਆਂ ਨੇ ਉਹੀ ਸਾਨੂੰ ਖਾਣੀਆਂ ਚਾਹੀਦੀਆਂ ਸਿਹਤ ਪੱਕੋ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜਿਹੜੇ ਅਸੀਂ ਫੋਰਨ ਦੀਆਂ ਸਬਜ਼ੀਆਂ ਫੋਰਨ ਦਾ ਫਰੂਟ ਮਾਰਕੀਟ 'ਚ ਮਿਲਦਾ ਉਹ ਸਾਡੇ ਲਈ ਫਿੱਟ ਨਹੀਂ ਹੈ ਮੇਰਾ ਮੰਨਣਾ ਹੈ ਕਿ ਜਿਹੜੀ ਸਾਡੇ ਆਲੇ ਦੁਆਲੇ ਸਬਜ਼ੀ ਹੈ ਜਿਹੜੀ ਸਾਡੇ 35-40 ਕਿਲੋਮੀਟਰ ਦੇ ਏਰੀਏ ਦੇ ਵਿੱਚ ਗਰੋ ਹੁੰਦੀ ਦੇਸੀ ਸਬਜ਼ੀ ਉਹੀ ਸਾਡੇ ਲਈ ਬਣੀ ਹੈ ਉਹੀ ਸਾਨੂੰ ਖਾਣੀ ਚਾਹੀਦੀ ਹੈ ਕਿਸੇ ਏਰੀਏ 'ਚ ਵੀ ਜਿਹੜਾ ਕੋਈ ਰਹਿੰਦਾ ਉਸਨੂੰ ਇੱਦਾਂ ਹੀ ਕਰਨਾ ਚਾਹੀਦਾ 270 ਬਣਦਾ ਰੇਟ ਘੱਟ ਵੀ ਕਰ ਦਿੰਦੇ ਹਾਂ ਕਰ ਦਿੰਦੇ ਜੀ 270 ਬਣਦਾ 250 ਹਾਂਜੀ ਜੇ ਹੋਲਸੇਲ 'ਚ ਜ਼ਿਆਦਾ ਮਾਲ ਚੱਕਣਾ ਉਹਨੂੰ ਘੱਟ ਕਰ ਦਿੰਦਾ ਜੀ ਲੈਸ ਕਰਨਾ ਕਿਲੋ ਕਹਿ ਦਿਓ ਕੈਮਰੇ 'ਤੇ ਕਹਿ ਦਿਓ ਜ਼ਰਾ ਜਿਹੜਾ ਜੀ ਥੋਕ 'ਚ 5-10 ਕਿਲੋ ਚੱਕਦਾ ਜੀ ਉਹਨੂੰ ਘੱਟ ਵੀ ਕਰ ਦਿੰਦੇ ਹਾਂ ਕਿਲੋ ਦਾ ਬਰਾਬਰ ਹੀ ਰੱਖੀਦਾ ਜੀ ਕਿਲੋ ਦਾ ਬਰਾਬਰ ਹੀ ਹੈ ਘੱਟ ਵੀ ਹੋ ਜਾਂਦਾ ਜੇ ਥੋਕ 'ਚ ਲੈਣਾ ਹੋਵੇ ਬੜੀ ਵਧੀਆ ਗੱਲ ਕਹੀ ਹੈ ਜੀ ਕਿੱਦਾਂ ਲਾਇਆ ਗੁੜ ਗੁੜ 70 ਰੁਪਏ ਸਰ ਜੀ ਆ ਸ਼ੱਕਰ ਦਿਖਾਇਓ ਥੋੜ੍ਹੀ ਜੀ ਸਰ ਥੋੜ੍ਹੀ ਜੀ ਬਸ ਥੋੜ੍ਹੀ ਜੀ ਸ਼ੱਕਰ ਕਿੱਦਾਂ ਸ਼ੱਕਰ ਵੀ 70 ਰੁਪਏ ਸੇਮ ਰੇਟ ਹੈ ਜੀ ਸੇਮ ਰੇਟ ਆ ਹਾਂਜੀ ਇੱਧਰ ਇੱਧਰ ਕਿਆ ਵੇਚਦਾ ਰੁੰਡੇ ਕਿੱਦਾਂ ਰਾਏ 20 ਰੁਪਏ ਕੀ ਨਾਂ ਤੇਰਾ ਨਿਸ਼ਾਂਤ ਸਕੂਲ ਜਾਣਾ ਹੈ ਕਿਹੜੇ ਸਕੂਲ 'ਚ ਆਰਿਆ ਸਕੂਲ 'ਚ ਆਰਿਆ ਸਕੂਲ ਰੋਪੜ 'ਚ ਹਾਂਜੀ ਤੇ ਨਾਲ ਮਰੁੰਡੇ ਭੇਜਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤਾਂ ਆਏ ਆ ਹੁਣੇ ਹੀ ਆਏ ਆ ਅੱਛਾ ਵਿਕਿਆ ਕੁਛ ਕਿ ਨਹੀਂ ਵਿਕਿਆ ਇੱਕ ਅੱਛਾ ਇੱਕ ਵਿਕ ਗਿਆ ਠੀਕ ਹੈ ਠੀਕ ਹੈ ਆਪਾਂ ਲੈਣੇ ਤੇਰੇ ਤੋਂ ਦੋਹੇ ਮਰੁੰਡੇ ਠੀਕ ਹੈ ਦੇਖੋ ਜੀ ਇਹ ਹੈ ਮੁੰਡਾ ਔਰ ਮਿਹਨਤ ਕਰ ਰਿਹਾ ਇਸ ਤਰ੍ਹਾਂ ਦੇ ਰੋਪੜ 'ਚ ਤੁਹਾਨੂੰ ਕਈ ਮਿਲਣਗੇ ਬੱਚੇ ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਇਹ ਬੱਚੇ ਜਿਹੜੇ ਹੈ ਇਹ ਕੰਮ ਕਰ ਰਹੇ ਹੈ ਅਤੇ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਸਾਨੂੰ ਕੀ ਕਰਨਾ ਚਾਹੀਦਾ ਉਹਨਾਂ ਦੇ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ ਲੋਕਾਂ ਨੂੰ ਕੀ ਕਰਨਾ ਚਾਹੀਦਾ ਇਹਨਾਂ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਕਮੈਂਟਿੰਗ ਕਰਿਓ ਤੁਹਾਡੇ ਸੁਝਾਅ ਜਿਹੜੇ ਹੈ ਬਹੁਤ ਵਧੀਆ ਹੁੰਦੇ ਹੈ ਇਸ ਕਰਕੇ ਤੁਹਾਨੂੰ ਕਹਿੰਦੇ ਹਾਂ ਕਮੈਂਟਿੰਗ ਕਰਨ ਦੇ ਲਈ ਬਾਈ ਇਹ ਦੋ ਦੇ ਦਿਓ ਮੈਨੂੰ ਤੁਸੀਂ ਠੀਕ ਹੈ ਦੋਹੇ ਹੋਰ ਵੀ ਹੈ ਮਾਲ ਤੇਰੇ ਕੋਲ ਠੀਕ ਹੈ ਠੀਕ ਹੈ ਠੀਕ ਬੱਲੇ ਬੱਲੇ ਫਿਲਮਸ ਐਂਡ ਰਿਕਾਰਡਸ ਯੂਟਿਊਬ ਚੈਨਲ 'ਤੇ ਅਸੀਂ ਇੱਕ ਵਲੌਗ ਬਣਾਇਆ ਫੇਸਬੁੱਕ 'ਤੇ ਵੀ ਅਪਲੋਡ ਕਰਦੇ ਹਾਂ ਅਸੀਂ ਉਸੇ ਨੇਮ 'ਤੇ ਹੈ ਬੱਲੇ ਬੱਲੇ ਫਿਲਮਸ ਐਂਡ ਰਿਕਾਰਡਸ 'ਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਬਸ ਅਤੇ ਨਾਲ ਨਾਲ ਸਾਡੇ ਵਲੌਗਸ ਨੂੰ ਪਹਿਲਾਂ ਵਾਂਗ ਜਿਵੇਂ ਤੁਸੀਂ ਸ਼ੇਅਰ ਕਰ ਰਹੇ ਹੋ ਸ਼ੇਅਰ ਕਰਦੇ ਰਹੋ ਤਾਂ ਜੋ ਵਿਰਸੇ ਵਿਰਾਸਤ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਐਂਡ ਵੀ ਆਰ ਵਰਕਿੰਗ ਔਨ ਕਨੈਕਟਿੰਗ ਪੀਪਲ ਕਲਚਰ ਐਂਡ ਹੈਰੀਟੇਜ ਇਸ ਦੇ ਇਸ ਕੰਮ ਦੇ ਵਿੱਚ ਤੁਹਾਡਾ ਜਿਹੜਾ ਹੈ ਵਡਮੁੱਲਾ ਯੋਗਦਾਨ ਪੈ ਸਕੇ ਧੰਨਵਾਦ